हाँ जी, सब का स्वागत है अर्बन गेमिंग चैनल के उत्ते। Know that they ride or die. I keep boys by my side. Know that they ride or die. I keep boys by my side. ਤਾਂ ਜਿੱਦਾਂ ਕਿ ਆਪਣਾ ਕੱਲ੍ਹ ਅਤੇ ਪਰਸੋਂ ਡਰਾਫਟਮੈਨ ਦਾ ਪੇਪਰ ਹੈ ਸਕਿੱਲ ਟੈਸਟ ਦਾ, ਤਾਂ ਅੱਜ ਆਪਾਂ ਤੁਹਾਡੇ ਲਈ ਇੱਕ ਇਨਫੋਰਮੇਟਿਵ ਬਹੁਤ ਵਧੀਆ ਵੀਡੀਓ ਲੈ ਕੇ ਆਏ ਹਾਂ। ਤਾਂ ਜਿਹੜੇ ਚੈਨਲ ਉੱਤੇ ਬਣੇ ਨੇ ਨਵੇਂ ਨੇ ਉਹ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਅਤੇ ਵੀਡੀਓ ਨੂੰ ਸ਼ੇਅਰ ਕਰਿਓ। ਤਾਂ ਅੱਜ ਦੀ ਇਸ ਵੀਡੀਓ ਵਿੱਚ ਮੈਂ ਤੁਹਾਨੂੰ ਕੋਈ ਡਰਾਇੰਗ ਬਣਾਉਣਾ ਨਹੀਂ ਦੱਸੂਗਾ, ਮੈਂ ਤੁਹਾਨੂੰ ਇੰਪੋਰਟੈਂਟ ਚੀਜ਼ਾਂ ਐਸੀਆਂ ਦੱਸੂਗਾ ਜਿਸ ਨਾਲ ਤੁਹਾਡਾ ਪੇਪਰ ਵਧੀਆ ਕੁਆਲੀਫਾਈ ਹੋ ਜਾਊਗਾ ਅਤੇ ਤੁਹਾਡੇ ਲਈ ਬਹੁਤ ਜ਼ਰੂਰੀ ਹੋਣਗੀਆਂ। ਤਾਂ ਸ਼ੁਰੂ ਤੋਂ ਲੈ ਕੇ ਐਂਡ ਤੱਕ ਵੀਡੀਓ ਨਾਲ ਬਣੇ ਰਹੋ ਅਤੇ ਸਾਰੀ ਵੀਡੀਓ ਐਂਡ ਤੱਕ ਜ਼ਰੂਰ ਦੇਖਿਓ, ਠੀਕ ਆ। ਤਾਂ ਜਿਹੜੇ ਸਿਵਲ ਵਾਲੇ ਨੇ ਸਭ ਤੋਂ ਪਹਿਲਾਂ ਆਪਾਂ ਨੂੰ ਜ਼ਿਆਦਾ ਚਾਂਸ ਨੇ ਵੀ ਆਪਣੀ ਜਿਹੜੀ ਡਰਾਇੰਗ ਦੀ ਯੂਨਿਟ ਆਊਗੀ ਉਹ ਇੰਚਿਸ ਅਤੇ ਫੀਟ 'ਚ ਆਊਗੀ, ਅਤੇ ਜਿਹੜੇ ਆਰਕੀਟੈਕਟ ਦੇ ਸਟੂਡੈਂਟਸ ਨੇ ਉਹ ਵੀ ਆਹ ਗੱਲ ਨੋਟ ਕਰ ਲੈਣ ਵੀ ਆਪਣੀ ਜ਼ਿਆਦਾ ਚਾਂਸ ਨੇ ਇੰਚ ਜਾਂ ਫਿਟ ਦੇ ਵਿੱਚ ਆਪਣੀ ਆਊਗੀ। ਤਾਂ ਸਭ ਤੋਂ ਪਹਿਲਾਂ ਤੁਸੀਂ ਜਦ ਵੀ ਉੱਥੇ ਜਾਓਗੇ ਤਾਂ ਇੱਕ ਵਾਰ ਆਪਣਾ ਜਾ ਕੇ ਉੱਥੇ ਪਹਿਲਾਂ ਸਾਰਾ ਦੇਖ ਲਿਓ ਵੀ ਆਪਣੇ ਆਹ ਸਾਰੇ ਟੂਲ ਹੈਗੇ ਨੇਗੇ। ਜੇ ਨਹੀਂ ਹੈਗੇ ਤਾਂ ਆਪਣੇ ਉੱਥੇ ਟੂਲ ਬਾਰਾਂ 'ਚੋਂ ਸਾਰੇ ਪਹਿਲਾਂ ਟੂਲ ਕੱਢਿਓ। ਜਿਹਨੂੰ ਇਹ ਟੂਲ ਨਹੀਂ ਕੱਢਣੇ ਆਉਂਦੇ ਉਹ ਇੱਕ ਵਾਰ YouTube ਤੋਂ ਵੀਡੀਓ ਚੈੱਕ ਕਰ ਲਿਓ ਵੀ ਕਿੱਦਾਂ ਇਹ ਸਾਰੇ ਟੂਲ ਬਾਰ ਕੱਢਣੇ ਹੁੰਦੇ ਨੇਗੇ। ਵੈਸੇ ਜ਼ਿਆਦਾ ਚਾਂਸ ਨੇ ਵੀ ਟੂਲ ਆਪਾਂ ਨੂੰ ਸਾਰੇ ਸ਼ੋਅ ਹੋਣਗੇ। ਉਹਦੇ ਬਾਅਦ ਜਿਹੜੇ ਸਿਵਲ ਵਾਲੇ ਨੇ ਅਤੇ ਆਰਕੀਟੈਕਟ ਵਾਲੇ ਨੇ ਆਪਣਾ ਯੂਨਿਟ ਕਮਾਂਡ ਲਿਓ UN ਭਰ ਕੇ, ਠੀਕ ਆ। ਅਤੇ ਜਿਹੜੀ ਡੈਸੀਮਲ ਦੀ ਥਾਂ 'ਤੇ ਉੱਥੇ ਆਰਕੀਟੈਕਟ ਕਰ ਲਿਓ, ਇੰਜੀਨੀਅਰ ਕਰਨ ਦੀ ਲੋੜ ਨਹੀਂ, ਆਰਕੀਟੈਕਟ ਕਰ ਲਿਓ। ਜ਼ਿਆਦਾ ਚਾਂਸ ਆਰਕੀਟੈਕਟ ਦੇ ਨੇ ਆਉਣਗੇ। ਤਾਂ ਇਹਨੂੰ 1/4 ਵੈਸੇ ਜ਼ਿਆਦਾ 1/4 ਹੁੰਦੇ ਅਤੇ 1/4 ਹੀ ਚੱਲਦੀ ਹੁੰਦੀ ਹੈ, YouTube ਚੱਲ ਪੈਂਦੇ 1/4 ਰੱਖਿਓ। ਇਹਨੂੰ ਕਰ ਦਿਓ ਤੁਸੀਂ ਇੰਚਿਸ 'ਚ, ਠੀਕ ਆ। ਅਤੇ ਉਹ ਤੋਂ ਬਾਅਦ ਫਿਰ ਓਕੇ ਆਪਣੀ ਯੂਨਿਟ ਸੈੱਟ ਹੋ ਗਈ। ਫਿਰ ਡਾਇਮੈਂਸ਼ਨ ਸਟਾਈਲ 'ਚ ਇਹਨੂੰ ਕਰਿਓ ਮੋਡੀਫਾਈ, ਅਤੇ ਇਹ ਤੋਂ ਬਾਅਦ ਜਿਹੜੀਆਂ ਪ੍ਰਾਇਮਰੀ ਯੂਨਿਟਸ ਨੇ ਇਹਨੂੰ ਚੇਂਜ ਕਰਕੇ ਆਰਕੀਟੈਕਟ 1/4 ਅਤੇ ਆਪਣੇ ਜਿਹੜੀਆਂ ਇਹ ਨੇਗੀਆਂ ਇਹਨੂੰ ਸੈੱਟ ਕਰ ਦਿਓ ਸੈੱਟ ਕਰੰਟ ਕਲੋਜ਼। ਤਾਂ ਸਭ ਤੋਂ ਪਹਿਲਾਂ ਤੁਸੀਂ ਜਾ ਕੇ ਆਹ ਕੰਮ ਕਰਿਓ, ਆਪਣਾ ਯੂਨਿਟਾਂ ਸੈੱਟ ਕਰਿਓ। ਡਰਾਇੰਗ ਦੇਖ ਕੇ ਵੀ ਕਿਹੜੀਆਂ 'ਚ ਆਪਾਂ ਨੂੰ ਯੂਨਿਟਾਂ ਆ ਰਹੀਆਂ ਨੇਗੀਆਂ, ਠੀਕ ਆ। ਤਾਂ ਜਿਹੜੀਆਂ ਵੀ ਡਰਾਇੰਗ ਤੁਹਾਨੂੰ ਹੋਊਗੀ ਤੁਹਾਨੂੰ ਦੇਖ ਕੇ ਬਣਾਉਣੀ ਹੈ। ਡਰਾਇੰਗ ਤਾਂ ਤੁਸੀਂ ਲਗਭਗ ਸਾਰੇ ਬਣਾ ਹੀ ਲਓਗੇ ਜਿਹਨੂੰ ਆਟੋਕੈਡ ਪਤਾ ਹੈ ਅਤੇ ਜਿਹਨੇ ਆਪਣੇ ਵੀਡੀਓਜ਼ ਦੇਖੇ ਹੋਏ ਨੇ। ਤਾਂ ਜਿਹੜੀਆਂ ਅੱਜ ਮੈਂ ਤੁਹਾਨੂੰ ਕੁਝ ਹੋਰ ਕਮਾਂਡਸ ਵੀ ਦੱਸੂਗਾ ਜਿਹਦੀਆਂ ਤੁਹਾਨੂੰ ਲੋੜ ਪੈ ਸਕਦੀ ਹੈ। ਤੁਹਾਨੂੰ ਲਾਈਨ ਦਾ ਪਤਾ ਹੈ, ਸਿੰਪਲ ਲਾਈਨ ਦਾ, ਠੀਕ ਆ। ਪੋਲੀ ਲਾਈਨ ਦਾ ਪਤਾ ਵੀ ਇੱਕ ਸਿੰਗਲ ਆਬਜੈਕਟ ਬਣਾ ਦਿੰਦੀ ਆ। ਇਹ ਲਾਈਨ ਦੇ ਸਾਰੇ ਅਲੱਗ ਹੁੰਦੇ ਨੇਗੇ, ਪੋਲੀ ਲਾਈਨ ਦੇ ਸਾਰੇ ਇਕੱਠੇ ਹੁੰਦੇ ਨੇਗੇ, ਠੀਕ ਆ। ਸਾਰਾ ਆਬਜੈਕਟ ਇੱਕ ਹੁੰਦਾ। ਸਰਕਲ ਤੁਹਾਨੂੰ ਮੈਂ ਸਾਰੇ ਦੱਸੇ ਹੋਏ ਨੇਗੇ, 10 ਇਹ ਸਾਰੇ ਤੁਹਾਨੂੰ ਪਤਾ ਨੇਗੇ। ਆਰਕ ਦਾ ਤੁਹਾਨੂੰ ਪਤਾ, ਆਰਕ ਵੀ ਸਾਰੀ ਯੂਜ਼ ਹੁੰਦੀ ਹੈ। ਤਾਂ ਇੱਕ ਡਰਾ ਕਮਾਂਡ 'ਚ ਆਪਣੇ ਲਵੇ ਕਮਾਂਡ ਹੁੰਦੀਆਂ ਨੇ, ਇੱਕ ਹੁੰਦੀ ਹੈ ਐਕਸ ਲਾਈਨ, ਇਹ ਇਨਫਿਨਿਟੀ ਲਾਈਨ ਹੁੰਦੀਆਂ ਨੇ ਕਿ ਕਿੱਥੇ ਮਰਜ਼ੀ ਤੱਕ, ਠੀਕ ਆ। ਇਸ ਦੀ ਬਹੁਤ ਵਰਤੋਂ ਹੁੰਦੀ ਹੈ ਰੈਫਰੈਂਸ ਦੇ ਲਈ। ਜੇ ਕੋਈ ਲਾਈਨ ਲਾਉਣੀ ਹੁੰਦੀ ਹੈ ਤਾਂ ਆਪਾਂ ਇਹ ਐਕਸ ਲਾਈਨ ਯੂਜ਼ ਕਰ ਲੈਂਦੇ ਹਾਂ, ਠੀਕ ਆ। ਐਕਸ ਲਾਈਨ ਦਾ ਵੀ ਤੁਹਾਨੂੰ ਪਤਾ ਚੱਲ ਗਿਆ। ਅਤੇ ਇੱਕ ਕਮਾਂਡ ਹੁੰਦੀ ਹੈ ਆਪਣੇ ਇੱਥੇ ਆਹ ਡੋਨਟ ਇਹ ਕਮਾਂਡ ਤਾਂ ਮੈਂ ਤੁਹਾਨੂੰ ਯੂਜ਼ ਕਰਦਾ। ਸਭ ਤੋਂ ਪਹਿਲਾਂ ਇਨਸਾਈਡ ਡਾਇਰਾਮੀਟਰ ਪੁੱਛ ਰਿਹਾ, ਇਹਨੂੰ ਕਰ ਦਿਓ 0। ਉਹਦੇ ਬਾਅਦ ਆਊਟਸਾਈਡ ਤੁਹਾਨੂੰ ਪੁੱਛ ਰਿਹਾ ਤਾਂ ਇਹਨੂੰ ਕਰ ਦਿਓ ਤੁਸੀਂ 2 ਫਿਟ, ਠੀਕ ਆ। ਅਤੇ ਹੁਣ ਆਹ ਦੇਖੋ ਕਈ ਵਾਰ ਤੁਹਾਨੂੰ ਨਾ ਕੋਲਮ ਦੀ ਜਿਹੜੀ ਡਾਇਗਰਾਮ ਹੁੰਦੀ ਆ ਉਹਦੇ ਵਿੱਚ ਤੁਹਾਨੂੰ ਪਿੱਲਰ ਦੇ ਨਾਲ ਥੱਲੇ ਤੁਹਾਨੂੰ ਬੀਨਸ ਸ਼ੋਅ ਕਰ ਰੱਖੇ ਹੁੰਦੇ ਨੇਗੇ, ਠੀਕ ਆ। ਜਾਂ ਇੱਕ ਲਾਈਨ ਪੈ ਕੇ ਪੀ, ਉਹਦੇ ਬਾਅਦ ਡੋਨਟ ਕਮਾਂਡ ਇੱਦਾਂ ਲੱਗੇ ਹੁੰਦੇ ਨੇਗੇ ਸਰੀਏ ਥੋੜ੍ਹੇ ਗੈਪ 'ਤੇ। ਤਾਂ ਇਹ ਕਮਾਂਡ ਤੁਹਾਡੀ ਉੱਥੇ ਯੂਜ਼ ਹੁੰਦੀ ਆ, ਇਸ ਬਾਰੇ ਵੀ ਤੁਹਾਨੂੰ ਪਤਾ ਹੋਣਾ ਚਾਹੀਦਾ ਸੀਗਾ, ਠੀਕ ਆ। ਇਹ ਕਮਾਂਡਾਂ ਤੁਹਾਨੂੰ ਪਤਾ ਚੱਲ ਗਿਆ। ਹੈਚ ਤੁਹਾਨੂੰ ਪਤਾ, ਓਵਲ ਪਤਾ, ਰੈਕਟੈਂਗਲ ਪਤਾ, ਪੋਲੀਗਨ ਪਤਾ, ਮਤਲਬ ਲਗਭਗ ਤੁਹਾਨੂੰ ਡਰਾ ਕਮਾਂਡ ਸਾਰੀ ਪਤਾ ਜਿਹੜੀ ਉੱਥੇ ਲਗਭਗ ਯੂਜ਼ ਹੋਣੀ ਆ, ਠੀਕ ਆ। ਅਤੇ ਉਹ ਤੋਂ ਬਾਅਦ ਆਪਣੀ ਆ ਗਈ ਮੂਵ ਦਾ ਤੁਹਾਨੂੰ ਪਤਾ, ਕਾਪੀ, ਸਟਰੈਚ, ਸਕੇਲ, ਮਿਰਰ, ਰੋਟੇਟ, ਟ੍ਰਿਮ, ਫਿਲਟ, ਐਰੇ, ਇਹ ਸਾਰਾ ਮੈਂ ਤੁਹਾਨੂੰ ਦੱਸਿਆ ਹੋਇਆ। ਇਸ ਕਮਾਂਡਾਂ ਦੀ ਤੁਹਾਨੂੰ ਸਾਰਿਆਂ ਦੀ ਜ਼ਰੂਰਤ ਹੈ ਅਤੇ ਸਾਰੀਆਂ ਪੈ ਸਕਦੀਆਂ ਨੇਗੀਆਂ। ਬ੍ਰੇਕ ਦਾ ਵੀ ਤੁਹਾਨੂੰ ਪਤਾ। ਤਾਂ ਇਹ ਬ੍ਰੇਕ ਕਮਾਂਡ ਕਿੱਥੇ ਯੂਜ਼ ਹੁੰਦੀ ਹੈ, ਜਿੱਦਾਂ ਮੰਨ ਲਓ ਵੀ ਆਪਣੇ ਕੋਈ ਬਾਕਸ ਸੀਗਾ, ਠੀਕ ਆ, ਅਤੇ ਆਪਾਂ ਨੇ ਉਰੇ ਦਰਵਾਜ਼ਾ ਕੱਢਣਾ ਤਾਂ ਆਪਾਂ ਨੇ ਕਿਆ ਕਰਨਾ, ਇੱਥੋਂ ਦੇ ਲੈਣਾ ਬ੍ਰੇਕ ਅਤੇ ਜਿੱਥੇ ਕੱਢਣਾ ਉੱਥੇ, ਅਤੇ ਜਿੰਨੇ ਕੁ ਤੱਕ ਕੱਢਣਾ
ਉੱਤੇ। ਤਾਂ ਇਹ ਬ੍ਰੇਕ ਕਮਾਂਡ ਆਪਣੀ ਉਸ ਕੰਮ ਲਈ ਵਰਤੀ ਜਾਂਦੀ ਆ। ਮੋਡੀਫਾਈ ਟੂਲ ਵੀ ਤੁਹਾਨੂੰ ਸਾਰਾ ਪਤਾ। ਜਿਹੜਾ ਆਹ ਰਹਿ ਗਿਆ ਐਨੋਟੇਸ਼ਨ, ਇਹ 'ਚ ਟੈਕਸਟ, ਡਾਇਮੈਂਸ਼ਨ, ਇਹ ਸਾਰੇ ਬਾਰੇ ਤੁਹਾਨੂੰ ਲਗਭਗ ਪਤਾ ਹੀ ਹੋਊਗਾ। ਟੈਕਸਟ ਲਿਖਣ ਦੇ ਲਈ, ਡਾਇਮੈਂਸ਼ਨ ਆਪਾਂ ਨੂੰ ਸਾਰੀਆਂ ਡਾਇਮੈਂਸ਼ਨ ਮੇਅਰ ਕਰਨ ਦੇ ਲਈ। ਇਹ 'ਚ ਵੀ ਤੁਸੀਂ ਸਾਰੇ ਤਰ੍ਹਾਂ ਦੀ ਡਾਇਮੈਂਸ਼ਨ ਆਪਣੀ ਮੇਅਰ ਕਰ ਸਕਦੇ ਹੋ। ਲੀਟਰ ਦਾ ਕੰਮ ਤਾਂ ਤੁਹਾਡਾ ਇੰਨਾ ਉੱਥੇ ਲੋੜ ਨਹੀਂ ਪੈਣੀ, ਠੀਕ ਆ। ਲੇਅਰ ਪ੍ਰੋਪਰਟੀ, ਲੇਅਰਸ 'ਚ ਤੁਹਾਨੂੰ ਪਤਾ ਜੀ ਕਿਸੇ ਦਾ ਵੀ ਰੰਗ ਬਦਲਣਾ ਹੋਵੇ, ਕੋਈ ਵੀ ਡਿਫਰੈਂਟ ਤਰ੍ਹਾਂ ਦੀ ਲਾਈਨ ਮਾਰਨੀ ਹੋਵੇ ਤਾਂ ਆਪਾਂ ਲੇਅਰ ਪ੍ਰੋਪਰਟੀ 'ਚ ਆ ਕੇ ਨਵੀਆਂ ਲੇਅਰਾਂ ਕ੍ਰੀਏਟ ਕਰਕੇ ਉਹ ਸਾਰਾ ਕੰਮ ਕਰਦੇ ਹਾਂ। ਜਿਹਨੂੰ ਲੇਅਰਾਂ ਬਾਰੇ ਨਹੀਂ ਪਤਾ ਤਾਂ ਉਹ ਪਹਿਲੀ ਵੀਡੀਓ ਜਾ ਕੇ ਦੇਖੋ, ਲੇਅਰਾਂ ਬਾਰੇ ਮੈਂ ਤੁਹਾਨੂੰ ਦੱਸਿਆ ਹੋਇਆ। ਤਾਂ ਇਹ ਲਗਭਗ ਤੁਹਾਨੂੰ ਸਾਰੀਆਂ ਕਮਾਂਡਸ ਪਤਾ ਹੋਣਗੀਆਂ, ਠੀਕ ਆ। ਅਤੇ ਇੱਕ ਇਹ 'ਚ ਹੋਰ ਕਮਾਂਡ ਯੂਜ਼ ਹੁੰਦੀ ਆ, ਉਹਦੇ ਬਾਰੇ ਵੀ ਮੈਂ ਤੁਹਾਨੂੰ ਦੱਸ ਦਿੰਦਾ। ਜਿਵੇਂ ਮੰਨ ਲਓ ਵੀ ਮਲਟੀ ਲਾਈਨ ਤੁਹਾਨੂੰ ਦੱਸਦਾ, ML ਇਹ ਭਰੋ। ਮਲਟੀ ਲਾਈਨ 'ਚ ਕੀ ਹੈ ਨਾ, ਉਹ ਤੋਂ ਬਾਅਦ ਸਕੇਲ ਸੈੱਟ ਕਰ ਲਓ। ਮੰਨ ਲਓ ਆਪਣੇ 2 ਦਰਵਾਜ਼ੇ ਜਾਂ ਇੱਕ ਵਾਲ ਜਾਰੀ ਹੁੰਦੀ ਆਪਣੀ 9 ਇੰਚ ਦੀ ਹੁੰਦੀ ਆ, ਤਾਂ 9 ਇੰਚ ਕਰਕੇ ਐਂਟਰ, ਰਿਕੁਆਇਰਡ ਵੈਲਿਊ ਐਂਟਰ M ਲਾਈਨ ਸਕੇਲ। ਜੇ ਮੰਨ ਲਓ ਵੀ ਆ ਮੈਂ 10 ਦੀ ਮਾਰਤੀ, ਠੀਕ ਆ। ਤਾਂ ਤੁਸੀਂ ਉਹ ਤੋਂ ਬਾਅਦ ਜਦ ਇਹਨੂੰ ਮੇਜਰ ਕਰਕੇ ਦੇਖੋਗੇ ਡਾਇਮੈਂਸ਼ਨ ਦੇ ਨਾਲ, ਤਾਂ ਜਿਹੜੀ ਆਪਣੀ ਉਹ ਆਈ ਸੀਗੀ ਉਹ 10 ਇੰਚ ਦੀ ਆ ਗਈ। ਤਾਂ M ਲਾਈਨ ਦਾ ਇਹੀ ਕੰਮ ਹੁੰਦਾ ਵੀ ਆਪਾਂ ਕੋਈ ਵੀ ਜਿਹੜੀ ਉਹਦੀ ਲਾਈਨ ਹੈ ਆਪਣੇ ਅਕੋਰਡਿੰਗ ਸੈੱਟ ਕਰ ਸਕਦੇ ਹਾਂ। ਜਿੱਦਾਂ ਕਿ ਮੈਂ 9 ਸਿਲੈਕਟ ਕਰਤੀ ਤਾਂ ਇਸ ਨੇ ਇਹ 9 ਇੰਚ ਦੀ ਮਾਰਤੀ ਹੁਣ, ਠੀਕ ਆ। ਹੁਣ ਜਿੱਦਾਂ ਵੀ ਤੁਸੀਂ ਕੋਈ ਵੀ ਰੂਮ ਵਗੈਰਾ ਬਣਾਉਣੇ ਤਾਂ ਤੁਸੀਂ M ਲਾਈਨ ਨਾਲ ਵੀ ਬਣਾ ਸਕਦੇ ਹੋ। ਹੋਪ ਤੁਹਾਨੂੰ ਆਹ ਕਮਾਂਡ ਵੀ ਪਤਾ ਚੱਲ ਗਈ ਹੋਣੀ, ਠੀਕ ਆ। ਅਤੇ ਜਿਹੜਾ ਤੁਹਾਡਾ ਪੇਪਰ ਹੋਣਾ ਉਹਦੇ ਨਾਲ ਤੁਸੀਂ ਸਭ ਤੋਂ ਪਹਿਲਾਂ ਤੁਹਾਨੂੰ 10 ਕੁਐਸਚਨ ਉਹਨਾਂ ਨੇ ਬੇਸਿਕ ਪੁੱਛਣੇ ਨੇਗੇ, ਇੱਕ ਨੰਬਰ ਦੇ ਜਿਹੜੇ ਟਰੂ ਫਾਲਸ ਨੇ ਸਿੰਪਲ। ਤਾਂ ਮੈਂ ਤੁਹਾਨੂੰ ਇਸ ਵੀਡੀਓ ਦੇ ਥੱਲੇ ਜਿਹੜਾ ਚੈਨਲ ਸਬਸਕ੍ਰਾਈਬ ਕਰੂਗਾ ਮੈਨੂੰ ਮੈਸੇਜ ਕਰ ਦਿਓ, ਮੈਂ ਤੁਹਾਨੂੰ 4 ਪਤਾ ਨਹੀਂ 5 PDF ਭੇਜੂੰਗਾ ਜਿਹਦੇ ਵਿੱਚ ਸਾਰੇ ਤਰ੍ਹਾਂ ਦੇ MCQ ਹੋਣਗੇ। ਤੁਸੀਂ ਇੱਕ ਵਾਰ ਉਹਨਾਂ ਤੋਂ ਗੋ ਥਰੂ ਕਰ ਲਿਓ ਤਾਂ ਤੁਹਾਡੇ ਉਹ 10 ਨੰਬਰ ਜਮਾਂ ਪੱਕੇ ਨੇਗੇ। ਤਾਂ ਜਿਹੜੇ ਇਸ ਚੈਨਲ ਨੂੰ ਸਬਸਕ੍ਰਾਈਬ ਕਰਨਗੇ ਅਤੇ ਮੈਨੂੰ ਸਕਰੀਨਸ਼ੋਟ ਭੇਜਣਗੇ, ਮੈਂ ਸਿਰਫ ਉਹਨਾਂ ਨੂੰ ਉਹ PDF ਪ੍ਰੋਵਾਈਡ ਕਰੂੰਗਾ। ਅਤੇ ਇੱਕ ਵਾਰ ਉਹ PDF ਸਵੇਰੇ ਪੇਪਰ ਤੋਂ ਪਹਿਲਾਂ 5 ਕੁ ਮਿੰਟ 'ਚ ਦੇਖ ਲਿਓ ਸਾਰੀ, ਅਤੇ ਤੁਹਾਡੇ ਉਹ 10 ਨੰਬਰ ਪੱਕੇ ਨੇਗੇ। ਤਾਂ MCQ ਦੇ ਪਹਿਲੇ 10 ਨੰਬਰ ਤਾਂ ਆਪਣੇ ਪੱਕੇ ਹੋ ਗਏ, ਅਤੇ ਉਹ ਤੋਂ ਬਾਅਦ ਜਿਹੜੇ 40 ਨੰਬਰ ਰਹਿ ਗਏ ਉਹ ਸਿੰਪਲ ਡਰਾਇੰਗ ਦੇ ਨੇਗੇ। ਅਤੇ ਮੈਂ ਹੁਣ ਤੁਹਾਨੂੰ ਡਰਾਇੰਗ ਦੀ ਪ੍ਰੈਕਟਿਸ ਤਾਂ ਕਰਾ ਨਹੀਂ ਸਕਦਾ, ਇੰਨੇ ਦਿਨ ਹੋ ਗਏ ਤੁਹਾਨੂੰ, ਮਹੀਨਾ 1.5 ਮਹੀਨਾ ਹੋ ਗਿਆ, ਠੀਕ ਹੈ। ਡਰਾਇੰਗਸ ਤਾਂ ਤੁਸੀਂ ਲਗਭਗ ਬਣਾ ਹੀ ਲਓਗੇ। ਤਾਂ ਮੇਨ ਤੁਹਾਨੂੰ ਹੁਣ ਉਹ ਤੋਂ ਬਾਅਦ ਡਰਾਇੰਗ ਅਤੇ ਉਹਦੇ MCQ ਨੇਗੇ। ਤਾਂ ਜਿਹੜੀਆਂ ਕਮਾਂਡਸ ਯੂਜ਼ ਹੋਣਗੀਆਂ ਮੈਂ ਤੁਹਾਨੂੰ ਇੱਕ ਵਾਰ ਸਾਰੀਆਂ ਦੱਸ ਦਿੱਤੀਆਂ। ਜਿਹਨੂੰ ਜੇ ਕੋਈ ਕਮਾਂਡ ਨਹੀਂ ਸਮਝ ਆਉਂਦੀ ਤਾਂ ਉਹ ਇੱਕ ਵਾਰ ਮੇਰੇ ਤੋਂ ਪੁੱਛ ਲਓ। ਅਤੇ ਜਿਹੜੀਆਂ ਕਮਾਂਡਸ ਹੋਰ ਮੈਂ ਦੱਸ ਰਿਹਾ ਜਿਨ੍ਹਾਂ ਦੀ ਲੋੜ ਪੈ ਸਕਦੀ ਆ ਉਹਦਾ ਵੀ ਇੱਕ ਵਾਰ ਖਿਆਲ ਕਰ ਲਿਓ। ਜਿਵੇਂ ਇੱਕ ਕਮਾਂਡ ਹੋਰ ਦੱਸਣ ਲੱਗਿਆ, ਆਹ ਲਾਈਨ ਚੱਕੋ, ਆਹ ਲਾਈਨ ਚੱਕੋ, ਅਤੇ ਇੱਕ ਹੁੰਦੀ ਆਪਣੇ ਲਵੇ ਆਪਸ਼ਨ ਬ੍ਰੇਕ ਲਾਈਨ, ਠੀਕ ਹੈ। ਇਹਦੇ ਨਾਲ ਫਸਟ ਪੁਆਇੰਟ, ਸੈਕਿੰਡ ਪੁਆਇੰਟ ਅਤੇ ਇੱਕ ਸੈਂਟਰ ਪੁਆਇੰਟ, ਆਹ ਚੀਜ਼ ਵੀ ਉੱਥੇ ਵਰਤੀ ਜਾਂਦੀ ਹੁੰਦੀ ਹੈ ਆਪਣੇ ਜਿਹੜੇ ਆਰਕੀਟੈਕਟ ਅਤੇ ਸਿਵਲ ਵਾਲੇ ਨੇਗੇ, ਠੀਕ ਹੈ। ਹੁਣ ਤੁਹਾਨੂੰ ਮੈਂ 3-4 ਕਮਾਂਡਾਂ ਹੋਰ ਨਵੀਆਂ ਦੱਸੀਆਂ ਨੇਗੀਆਂ, ਇਹਦੇ ਬਾਰੇ ਵੀ ਤੁਹਾਨੂੰ ਪਤਾ ਹੋਣਾ ਚਾਹੀਦਾ। ਹੁਣ ਡਰਾਇੰਗਾਂ ਤੋਂ ਬਾਅਦ ਜਿਹੜੀ ਮੇਨ ਚੀਜ਼ ਹੈ, ਡਰਾਇੰਗਾਂ ਦੇ ਨੰਬਰ ਜੋੜਨੇ ਨੇ 10 ਨੰਬਰ ਦਾ ਮੈਂ ਤੁਹਾਨੂੰ ਕਹਿਤਾ, ਉਹ ਸਾਰੇ MCQ ਜਿਹੜੇ ਮੇਰੇ ਕੋਲ ਨੇਗੇ ਉਹ ਮੈਂ ਤੁਹਾਨੂੰ ਭੇਜ ਦੂੰਗਾ। ਪਰ ਸਿਰਫ ਉਹਨਾਂ ਨੂੰ ਭੇਜੂੰਗਾ ਜਿਹੜੇ ਚੈਨਲ ਸਬਸਕ੍ਰਾਈਬ ਕਰਨਗੇ। ਡਿਸਕ੍ਰਿਪਸ਼ਨ 'ਚ ਮੈਂ ਲਿੰਕ ਨਹੀਂ ਪਾਉਣ ਲੱਗਿਆ, ਠੀਕ ਆ। ਅਤੇ ਉਹਦੇ ਬਾਅਦ ਹੁਣ ਆਪਣੇ 10 ਨੰਬਰ ਉਹ ਪੱਕੇ ਹੋ ਗਏ। ਉਹ ਤੋਂ ਬਾਅਦ ਡਰਾਇੰਗਸ ਦੇ ਨੇਗੇ। ਡਰਾਇੰਗਸ ਤੋਂ ਬਾਅਦ ਉਹਨਾਂ ਨੇ ਕਿਹਾ ਤੁਹਾਨੂੰ ਡਰਾਇੰਗ ਸੇਵ ਕਰਨੀ ਆਉਣੀ ਚਾਹੀਦੀ ਹੈ। ਅਤੇ ਹੁਣ ਮੇਨ ਆਪਣਾ ਪਰਪਸ ਰਹਿ ਗਿਆ ਡਰਾਇੰਗ ਨੂੰ ਸੇਵ ਕਰਨਾ, ਠੀਕ ਆ। ਅਤੇ ਉਸ ਤੋਂ ਬਾਅਦ ਡਰਾਇੰਗ ਨੂੰ ਕਿਵੇਂ ਪ੍ਰਿੰਟ ਕਰਨਾ ਉਸ ਬਾਰੇ ਮੈਂ ਤੁਹਾਨੂੰ ਦੱਸ ਦਿੰਦਾ। ਅਤੇ ਜਿਨ੍ਹਾਂ ਨੂੰ ਰਹਿ ਗਿਆ SSM ਦਾ ਡਾਊਟ ਜਾਂ ਕੁਝ ਹੋਰ ਵੀ ਡਾਊਟ, ਐਂ ਤਾਂ ਬਥੇਰੀਆਂ ਕਮਾਂਡਾਂ ਨੇ, BOQ, ਠੀਕ ਆ, SSM ਵੀ, ਠੀਕ ਹੈ। ਇਸ ਬਾਰੇ ਤੁਹਾਨੂੰ ਇੰਨਾ ਕੁਝ ਪਤਾ ਕਰਨ ਦੀ ਲੋੜ ਨਹੀਂ। ਇਹਨਾਂ 'ਚ ਮੰਨ ਲਓ 1 ਸਵਾਲ ਆ ਜੂਗਾ, 2 ਸਵਾਲ ਆ ਜੂਗਾ, ਸਾਰਾ ਪੇਪਰ ਇਹਨਾਂ 'ਚੋਂ ਨਹੀਂ ਆ ਸਕਦਾ। ਆਪਣਾ ਮੇਨ ਮੋਟਿਵ ਹੋਣਾ ਚਾਹੀਦਾ ਵੀ ਆਪਾਂ ਨੇ ਪੇਪਰ ਕਲੀਅਰ ਕਰਨਾ। ਜੀ ਇੱਕੋ ਚੀਜ਼ ਨੂੰ ਲੈ ਕੇ ਬਹਿ ਜਾਓਗੇ ਤਾਂ ਆਪਣਾ ਪੇਪਰ ਕਲੀਅਰ ਨਹੀਂ ਹੋ ਸਕਦਾ। ਹੁਣ ਨੂੰ ਤਾਂ ਕੁਝ ਵੀ ਹੋ ਸਕਦਾ ਪੇਪਰ 'ਚ, ਫਿਰ ਜਿਹੜੀ ਚੀਜ਼ ਦਾ ਕੁਝ ਇੰਨਾ ਹੈ ਹੀ ਨਹੀਂ ਰੋਲ ਤਾਂ ਉਸ 'ਚ ਪੇਪਰ ਆਉਣ ਦੇ ਚਾਂਸ ਵੀ ਘੱਟ ਨੇਗੇ। ਤਾਂ ਮੇਨ ਜਿਹੜਾ ਇਹਨਾਂ ਦਾ ਸਕਿੱਲ ਟੈਸਟ ਆ ਉਹ ਡਰਾਇੰਗ 'ਤੇ ਬਣਦਾ। ਤਾਂ ਤੁਹਾਨੂੰ ਡਰਾਇੰਗ ਬਾਰੇ ਪਤਾ ਹੋਣਾ ਚਾਹੀਦਾ ਅਤੇ ਡਰਾਇੰਗ ਹੀ ਤੁਹਾਨੂੰ ਬਣਵਾ ਕੇ ਦੇਖਣਗੇ ਅਤੇ ਸਾਰੇ ਨੰਬਰ ਤੁਹਾਡਾ ਡਰਾਇੰਗ ਹੀ ਬਣਵਾ ਕੇ ਜਾਊਗੀ। ਬਾਕੀ ਤਾਂ ਬੇਸਿਕ ਨੇ, 10 ਕੁ ਨੰਬਰ ਉਹ ਤਾਂ ਫਰੀ ਦੇ ਨੇਗੇ, ਠੀਕ ਆ।
ਤੇ ਹੁਣ मैं ਤੁਹਾਨੂੰ ਇੱਕ ਉਹ ਦੱਸ ਦਿੰਨਾ ਕਿੱਦਾਂ ਸੇਵ ਕਰਨੀ ਹੈ ਡਰਾਇੰਗ, ਠੀਕ ਆ, ਤੇ ਪ੍ਰਿੰਟ ਕਿੱਦਾਂ ਕਰਨੀ ਆ। ਹੋਰ ਲਗਭਗ ਤੁਹਾਨੂੰ ਇਹ ਸਾਰੀਆਂ ਪ੍ਰੋਪਰਟੀਜ਼ ਪਤਾ ਨੇ। ਮੈਜਰ ਕਮਾਂਡ ਸਾਰੀ ਪਤਾ ਤੁਹਾਨੂੰ, ਕਿੱਦਾਂ ਮੇਜਰ ਕਰਨਾ, ਕੈਲਕੂਲੇਟਰ ਬਾਰੇ ਤੁਹਾਨੂੰ ਸਾਰਾ ਪਤਾ, ਠੀਕ ਆ। ਤੇ ਆਪਣੇ ਆਹ ਚੀਜ਼ਾਂ ਉੱਥੇ ਜ਼ਰੂਰ ਔਨ ਕਰ ਲਿਓ, ਗ੍ਰਿਡ ਔਨ ਕਰ ਲਿਓ, ਔਰਥੋ ਦਾ ਤੁਹਾਨੂੰ ਪਤਾ ਹੀ ਆ। ਤੇ ਇੱਕ ਆਹ ਹੁੰਦੀ ਹੈ, ਠੀਕ ਆ, ਆਪਣੇ ਲਵੇ ਆਹ ਚੀਜ਼ ਆਬਜੈਕਟ ਸਨੈਪਿੰਗ, ਇਹ ਸਾਰੀਆਂ ਤੁਸੀਂ ਔਨ ਕਰ ਲਿਓ ਜੇ ਤੁਹਾਡੀਆਂ। ਇਹ ਜ਼ਿਆਦਾਤਰ ਜਿਹੜੇ ਨਵੇਂ AutoCAD ਹੁੰਦੀ ਆ ਉਹਦੇ ਵਿੱਚ ਆਬਜੈਕਟ ਸਨੈਪਿੰਗ ਔਫ ਹੁੰਦੀ ਆ, ਤਾਂ ਇਹ ਸਾਰੀਆਂ ਔਨ ਕਰ ਲਿਓ ਤਾਂ ਤੁਹਾਨੂੰ ਡਰਾਇੰਗ ਬਣਾਉਣ 'ਚ ਈਜ਼ੀ ਰਹੂਗੀ, ਠੀਕ ਆ। ਸਕੇਲ ਵੀ ਆਪਣਾ ਦੇਖ ਲਿਓ 1:1 ਦਾ ਹੋਣਾ ਚਾਹੀਦਾ, ਨਹੀਂ ਪ੍ਰਿੰਟ ਵੇਲੇ ਬੜੀ ਦਿੱਕਤ ਆਉਂਦੀ ਹੈ ਇਹਦੀ। ਹੁਣ ਉਹ ਤੋਂ ਬਾਅਦ ਮੈਂ ਤੁਹਾਨੂੰ ਡਰਾਇੰਗ ਸੇਵ ਕਰਨਾ ਦੱਸਦਾ। ਡਰਾਇੰਗ ਸੇਵ ਕਰਨ ਦੇ ਲਈ ਜੇ ਆਪਣੀ ਸੇਵ ਨਹੀਂ ਹੈਗੀ ਤਾਂ Ctrl+S ਦੱਬਿਓ, ਠੀਕ ਆ। ਤਾਂ ਜਿਹੜੇ ਨਾਮ 'ਤੇ ਆਪਾਂ ਨੇ ਉਹਨੂੰ ਸੇਵ ਕਰਨਾ ਉਹ ਨਾਮ ਸੈੱਟ ਕਰ ਲਿਓ, ਅਤੇ ਥੱਲੋਂ ਦੀ ਸਿਲੈਕਟ ਕਰ ਲਿਓ ਕਿਹੜੇ ਸੋਫਟਵੇਅਰ 'ਚ ਆਪਾਂ ਨੇ ਉਹਨੂੰ ਸੇਵ ਕਰਨਾ। ਤਾਂ ਉਹ ਤੋਂ ਬਾਅਦ ਜਿਹੜੇ 2018, 19, 20 ਇਹ ਸਾਰੀਆਂ ਜਿਹੜੀਆਂ ਨੇਗੀਆਂ ਉਹ 'ਚ ਸੇਵ ਹੋਣਗੀਆਂ ਆਪਣੀਆਂ। 2018 'ਚ ਆਪਣੇ ਉਹਨੂੰ ਸੇਵ ਕਰਨਾ, 2018 ਲਿਖ ਕੇ ਆਊਗਾ, .date ਹੋਏਗੀ ਜੀ 'ਚ ਆਪਣੇ ਨਾਮ 'ਤੇ ਤੁਸੀਂ ਉੱਥੇ ਫਾਈਲ ਨੂੰ ਸੇਵ ਕਰ ਲਿਓ, ਜਿੱਥੇ ਵੀ ਤੁਹਾਨੂੰ ਉੱਥੇ ਦੱਸਣਗੇ ਵੀ ਇੱਥੇ ਸੇਵ ਕਰ ਦਿਓ। ਤਾਂ ਇਸ ਤਰ੍ਹਾਂ ਤੁਹਾਡੀ ਡਰਾਇੰਗ ਸੇਵ ਹੋਊਗੀ। ਹੁਣ ਰਹੀ ਗੱਲ ਪ੍ਰਿੰਟ ਦੀ, ਠੀਕ ਆ। ਡਰਾਇੰਗ ਸੇਵ ਕਰਨਾ ਮੇਰੇ ਹਿਸਾਬ ਨਾਲ ਤੁਹਾਨੂੰ ਸਮਝ ਆ ਗਿਆ ਹੋਊਗਾ ਸੇਵ ਕਿਵੇਂ ਕਰਨਾ। ਅਤੇ ਇੱਕ ਆਪਸ਼ਨ ਇੱਥੋਂ ਦੀ ਵੀ ਹੁੰਦੀ ਹੈ ਸੇਵ ਐਜ਼, ਕਿਉਂਕਿ ਜਦ ਤੁਸੀਂ ਬਾਰ-ਬਾਰ ਡਰਾਇੰਗ ਨੂੰ ਸੇਵ ਕਰੀ ਜਾਓਗੇ ਤਾਂ ਉਹਨੂੰ ਬਾਅਦ 'ਚੋਂ ਸੇਵ ਐਜ਼ ਕਰਕੇ ਕਿਸੇ ਵੀ ਚੀਜ਼ ਡਰਾਇੰਗ, AutoCAD, ਵੈਬ, ਡਰਾਇੰਗ, ਟੈਂਪਲੇਟ, ਇੱਕ ਇਹ ਫੋਰਮੈਟ ਹੁੰਦੇ ਨੇ। ਵੈਸੇ ਜ਼ਿਆਦਾਤਰ ਆਪਾਂ ਨੂੰ ਇਹ 'ਚ ਕਰਾਉਣਗੇ ਡਰਾਇੰਗ 'ਚ ਸੇਵ ਐਜ਼ 'ਤੇ ਨਾਮ ਚੇਂਜ ਕਰਕੇ ਆਪਾਂ ਆਪਣੇ ਡਰਾਇੰਗ ਨੂੰ ਸੇਵ ਕਰ ਸਕਦੇ ਹਾਂ। ਇਹ ਤਾਂ ਤੁਹਾਨੂੰ ਲਗਭਗ ਪਤਾ ਹੀ ਹੋਊਗਾ ਵੀ ਸੇਵ ਕਮਾਂਡ ਹੁੰਦੀ ਕੀ ਆ। ਜਿੱਦਾਂ ਆਪਾਂ ਪੇਂਟ ਪੂੰਟ 'ਚ ਸਾਰਾ ਕਿਤੇ ਸੇਵ ਕਰਦੇ ਹਾਂ, ਉਹੀ ਸਿੰਪਲ ਪੇਂਟ ਕਮਾਂਡ ਨਾਲ ਹੋਣਾ। ਅਤੇ ਜਿਹੜੀ ਗੱਲ ਰਹੀ ਪਬਲਿਸ਼, ਠੀਕ ਆ, EPUBLISH ਹੋ ਗਿਆ, PLOTT ਹੋ ਗਿਆ, ਇਹ ਸਾਰੀਆਂ PDFਾਂ 'ਚ ਕਨਵਰਟ ਕਰਨ ਦੇ ਲਈ ਵਰਤੀ ਜਾਂਦੀਆਂ ਨੇਗੀਆਂ। ਅਤੇ ਹੁਣ ਆਪਾਂ ਜਿਹੜੀ ਮੇਨ ਗੱਲ ਕਰਨ ਲੱਗੇ ਹਾਂ ਉਹ ਪ੍ਰਿੰਟ ਦੀ ਕਰਨ ਲੱਗੇ ਹਾਂ ਵੀ ਪ੍ਰਿੰਟ ਕਮਾਂਡ ਕਿੱਦਾਂ ਦੇਣੀ ਆ। ਤਾਂ ਜਿਹੜੀ ਵੀ ਤੁਹਾਡੀ ਡਰਾਇੰਗ ਬਣ ਗਈ, ਠੀਕ ਆ, ਉਹਦੇ ਬਾਅਦ Ctrl+P ਸਿਲੈਕਟ ਕਰ ਲਿਆ। ਪ੍ਰਿੰਟਰ ਉੱਥੇ ਜਿਹੜਾ ਦਿੱਤਾ ਹੋਊਗਾ ਆਪਣੀ ਫਾਈਲ ਦਾ, ਉੱਥੋਂ ਦੀ ਪ੍ਰਿੰਟਰ ਸਿਲੈਕਟ ਕਰ ਲੈਣਾ। ਇਹ ਤਾਂ ਆਪਣੀ ਫਾਈਲ ਦਾ ਨਾਮ ਹੈ। ਪੇਜ ਸੈਟਅਪ ਜੇ ਕੋਈ ਕੀਤਾ ਹੋਇਆ ਪਹਿਲਾਂ ਤਾਂ ਇਹ ਤਾਂ ਆਪਣਾ ਨਾਨੀ ਲਿਖਿਆ ਹੋਊਗਾ ਉੱਥੇ, ਕਿਉਂਕਿ ਆਪਣੇ ਕੋਈ ਪੇਜ ਦਾ ਸੈਟਅਪ ਪਹਿਲਾਂ ਕੀਤਾ ਨਹੀਂ ਹੋਇਆ। ਇੱਥੋਂ ਦੀ ਪ੍ਰਿੰਟਰ ਸਿਲੈਕਟ ਕਰੋ ਜਿਹੜਾ ਵੀ ਕਰਨਾ, ਠੀਕ ਆ। ਉਹਦੇ ਬਾਅਦ ਪੇਜ ਸੈਟਅਪ, ਜਿਹੜਾ ਵੀ ਪੇਜ ਉਹ ਕਹੂਗਾ ਬੰਦਾ, ਮੰਨ ਲਓ A4 ਪੇਜ ਦਿੰਦੇ ਨੇਗੇ, ਨੰਬਰ ਆਫ ਕਾਪੀ 1, ਫਿਟ ਟੂ ਪੇਪਰ। ਜਦ ਇੱਥੋਂ ਹੀ ਕਰਨਾ, ਇੱਥੋਂ ਹੀ ਤੁਸੀਂ ਵਿੰਡੋ ਕਰ ਲਓ। ਵਿੰਡੋ ਕਰਕੇ ਤੁਸੀਂ ਓਨਾ ਹਿੱਸਾ ਸਿਲੈਕਟ ਕਰੋ ਜਿੰਨਾ ਤੁਹਾਨੂੰ ਪ੍ਰਿੰਟ ਕਰਨਾ, ਅਤੇ ਉਹ ਤੋਂ ਬਾਅਦ ਉਹਨੂੰ ਕਰ ਲਓ ਪ੍ਰੀਵਿਊ। ਜੇ ਪ੍ਰੀਵਿਊ ਕਰਕੇ ਉਹ ਸਹੀ ਆਉਂਦਾ ਵੀ ਪੂਰਾ ਤੁਹਾਡਾ ਪੇਜ ਤਿਆਰ ਹੈ ਤਾਂ ਬਸ ਤੁਹਾਡੀ ਪ੍ਰਿੰਟ ਕਮਾਂਡ ਸਹੀ ਹੈ। ਉਹ ਤੋਂ ਬਾਅਦ ਆਪਣਾ ਪ੍ਰਿੰਟ ਕਰ ਦਿਓ। ਇਹ ਤਾਂ ਸਿੰਪਲ ਪ੍ਰਿੰਟ ਕਮਾਂਡ ਸੀਗੀ। ਜੇ ਨਹੀਂ ਆ ਰਿਹਾ ਤਾਂ ਤੁਹਾਨੂੰ ਫਿਟ ਟੂ ਪੇਪਰ ਹਟਾ ਕੇ ਆਪਣਾ ਸਕੇਲ ਉਸ ਹਿਸਾਬ ਨਾਲ ਐਡਜਸਟ ਕਰਨਾ ਪੈਣਾ, ਘਟਾਉਣਾ ਵਧਾਉਣਾ ਪੈਣਾ, ਤਾਂ ਜੋ ਤੁਹਾਡਾ ਪੇਪਰ 'ਚ ਫਿੱਟ ਆ ਸਕੇ। ਵੈਸੇ ਫਿੱਟ ਟੂ ਪੇਪਰ 'ਚ ਲਗਭਗ ਸਾਰੇ ਆ ਹੀ ਜਾਂਦੇ ਨੇਗੇ। ਜੇ ਸੈਂਟਰ ਟੂ ਪਲੋਟ ਕਰੋਗੇ ਤਾਂ ਤੁਹਾਡੀ ਡਰਾਇੰਗ ਜਿਹੜੀ ਹੈ ਨਾ ਉਹ ਸਾਰੀ ਸੈਂਟਰ 'ਚ ਆ ਜੂਗੀ, ਠੀਕ ਆ। ਮੇਨ ਬਸ Ctrl+P ਨਾਲ ਆਪਣੀ ਸਾਰੀ ਪ੍ਰਿੰਟ ਕਮਾਂਡ ਚੱਲੂਗੀ। ਪ੍ਰਿੰਟ ਕਮਾਂਡ ਦੇ ਵਿੱਚ ਆਹੀ ਹੁੰਦਾ, ਹੋਰ ਕੁਛ ਵੀ ਮਸਲਾ ਨਹੀਂ ਹੈ, ਹੋਰ ਕੋਈ ਮਸਲਾ ਨਹੀਂ ਪ੍ਰਿੰਟ ਕਮਾਂਡ ਦਾ, ਠੀਕ ਆ। ਅਤੇ ਮੇਨ ਆਪਣਾ ਉੱਥੇ ਬਾਰ-ਬਾਰ ਡਰਾਇੰਗ ਸੇਵ ਕਰੀ ਚੱਲਿਓ। ਕਈ ਵਾਰ ਐਰਰ ਆ ਜਾਂਦਾ ਹੁੰਦਾ ਜਿਹਦੇ ਕਰਕੇ ਵੀ ਆਪਣੀ ਡਰਾਇੰਗ ਕਰਪਟ ਵੀ ਹੋ ਸਕਦੀ, ਉੱਡ ਵੀ ਸਕਦੀ ਆ। ਤਾਂ ਮਿੰਟੋ ਮਿੰਟ ਡਰਾਇੰਗ ਨੂੰ ਸੇਵ ਰੱਖਿਓ। ਅਤੇ ਆਪਣੇ ਜਿਹੜੇ ਆਹ ਟੂਲ ਬਾਰ ਨੇ ਕਈ ਵਾਰ ਇੱਦਾਂ ਕਰਕੇ ਵੀ ਹਿਡਨ ਕੀਤੇ ਹੁੰਦੇ ਨੇਗੇ ਉਹਨਾਂ ਨੇ, ਠੀਕ ਆ। ਇੱਦਾਂ ਵੀ ਦੇਖ ਸਕਦੇ ਨੇ। ਤਾਂ ਤੁਹਾਨੂੰ ਇਹ ਟੂਲ ਬਾਰਾਂ ਬਾਰੇ ਵੀ ਪਤਾ ਹੋਣਾ ਚਾਹੀਦਾ। ਜੇ ਟੂਲ ਬਾਰ ਹੀ ਨਹੀਂ ਹੋਣਗੇ ਤੁਸੀਂ ਕੰਮ ਕਿਸ 'ਚ ਕਰੋਗੇ। ਆਪਣਾ ਸਭ ਤੋਂ ਪਹਿਲਾਂ ਉੱਥੇ ਆਏ ਟੂਲ ਬਾਰ ਦੇਖਿਓ, ਅਤੇ ਆਪਣੇ ਲਈ ਵੀ ਟਾਈਮ ਬੜਾ ਘੱਟ ਇਹਨਾਂ ਨੇ ਦਿੱਤਾ, 40-45 ਮਿੰਟ 'ਚ 3 ਡਰਾਇੰਗਾਂ ਅਤੇ 25 ਕੁਐਸਚਨ। ਤਾਂ ਤੁਸੀਂ ਮੰਨ ਕੇ ਚੱਲੋ ਡਰਾਇੰਗ ਤਾਂ ਸਿੰਪਲ ਆਊਗੀ, ਫਾਲਤੂ ਦੇ ਕੁੱਤੇ ਭਕਾਈ ਕਰਨ ਦੀ ਲੋੜ ਨਹੀਂ। ਵਾਟਰ ਟੈਂਕ ਟੂੰਕ ਐਡੀ ਔਖੀ ਚੀਜ਼ਾਂ ਨਹੀਂ ਪੁੱਛ ਸਕਦੇ। ਸੇਮ ਇੱਕ ਲੇਆਊਟ ਹੀ ਆਉਣੀ ਹੈ ਸਿੰਪਲ, ਪੇਪਰ ਸਿੰਪਲ ਆਊਗਾ। ਅਤੇ ਰਹੀ ਗੱਲ ਜਿਨ੍ਹਾਂ ਦਾ ਕੱਲ੍ਹ ਪੇਪਰ ਹੈ 11 ਵਜੇ, ਉਹ ਆਪਣੇ ਲਿੰਕ 'ਚ ਹੈਗੇ ਨੇਗੇ। ਤਾਂ ਜਿਹੜੇ 19 ਵਾਲੇ ਨੇਗੇ ਉਹਨਾਂ ਨੂੰ ਸਾਰਿਆਂ ਨੂੰ ਹੈਲਪ ਹੋ ਜੂਗੀ। ਤਾਂ ਜਿਹਦਾ 4 ਤੋਂ 5 ਵੀ ਹੈ ਆਪਾਂ ਇੱਕ ਵੀਡੀਓ ਬਣਾ ਕੇ ਪਾ ਦਾਂਗੇ, ਜਿਹਦੇ ਨਾਲ ਤੁਹਾਨੂੰ ਪਤਾ ਚੱਲ ਜੂਗਾ ਵੀ ਉਹਨਾਂ ਤੋਂ ਕੀ ਕੀ ਪੁੱਛਿਆ ਗਿਆ ਅਤੇ ਕਿੱਦਾਂ ਦਾ ਪੇਪਰ ਆਇਆ ਅਤੇ ਕੀ ਲੈਵਲ ਸੀ। ਉਸ ਬਾਰੇ ਆਪਾਂ ਸਾਥ ਤੁਹਾਨੂੰ ਨਾਲ ਨਾਲ ਦੱਸਦੇ ਰਹਾਂਗੇ। ਤਾਂ ਬਣੇ ਰਹੋ ਅਰਬਨ ਗੇਮਿੰਗ ਚੈਨਲ ਦੇ ਨਾਲ। ਅੱਜ ਦੀ ਵੀਡੀਓ ਵਿੱਚ ਬਸ ਆਹੀ ਸੀਗਾ, ਅਤੇ ਜਿਹਨੂੰ ਕੋਈ ਵੀ ਡਾਊਟ ਹੁੰਦਾ ਉਹ ਮੇਰੇ ਤੋਂ ਪੁੱਛ ਸਕਦਾ।
ਟੈਲੀਗ੍ਰਾਮ 'ਤੇ, ਵਟਸਐਪ ਵਾਲੇ ਗਰੁੱਪ 'ਤੇ, ਇੰਸਟਾਗ੍ਰਾਮ 'ਤੇ, ਕਿਤੇ ਵੀ ਪੁੱਛ ਸਕਦਾ। ਤਾਂ ਹੋਪ ਤੁਹਾਨੂੰ ਇਹ ਅੱਜ ਦੀ ਵੀਡੀਓ ਪਸੰਦ ਆਈ ਹੋਊਗੀ ਅਤੇ ਸਭ ਨੂੰ ਮੇਰੇ ਵੱਲੋਂ ਬੈਸਟ ਆਫ ਲੱਕ। ਜਿਨ੍ਹਾਂ ਦਾ ਕੱਲ੍ਹ ਨੂੰ ਪੇਪਰ ਹੈ ਸਾਰੇ ਵਧੀਆ ਜੋਬ ਲੱਗ ਜਾਓ ਅਤੇ ਸਭ ਦਾ ਭਲਾ ਹੋਵੇ। ਧੰਨਵਾਦ। ਅੱਜ ਦੀ ਵੀਡੀਓ ਵਿੱਚ ਆਹੀ ਸੀ। Know that they ride or die. I keep boys by my side. Know that they ride or die. I keep boys by my side. Day we hustle, but the night we